वाहेगुरु। कलगी वालिया कौम दा करज सिर तो ते तेरे वांग नी कोई उतार सकिया। नौ साल विच तू जतीम होके ते सीस पिता दा हिंद लई मार सकिया। वलियां लिया पीर नहीं नजर आउंदा ते लाल हस जो पंथली वार सकिया। रात पोते सुला दी सेगी उते ते केड़ा हस के शुकर गुजार सकिया। दाता केड़ा हस के शुकर गुजार सकिया। संसार दे सब तो वड्डे अंदोलन विच अपने हकां दी रखवाली करन वास्ते जो भारत सरकार ने तीन काले कानून पास किते उन्हां नूं रद्द करवाउण वास्ते पंजाब तो चल के हरियाणे वाले भरावां नूं नाल लै के अज पूरे भारत दे हर बछिंदे दा बनिया होया अंदोलन संयुक्त किसान मोर्चा दी स्टेज उते हर रोज अपने हकां वास्ते कुछ विशेष प्रोग्राम दिते जांदे ने। वड्डी गिणती विच लगभग दो महीने तो इस रोड उते जिहड़ा इतिहासिक रोड बन गया ते इतिहासिक जगह बन गई। जदों आउण वाले समें विच इतिहास लिखिया जाएगा इस जगह का नाम भी उस इतिहास में लिखा जाएगा। जेड़े जेड़े इस अंदोलन विच आ के जिन्होंने वड्डी जिम्मेवारी वड्डियां सेवावां निभाईयां ते जिन्होंने सामने बैठ के एक दिन दो दिन चार दिन दस दिन पंद्रह दिन ते जिन्ना पूरा लम्मा समा इत्थे बैठ के अपने हक्कां वास्ते जूझे उन्होंने विशेष तौर पर इतिहास में याद किया जाएगा। आओ धन श्री गुरु गोबिंद सिंह साहब महाराज जी की रहमत दो बार वाहेगुरु के सिमर नाल जुड़ो ते कुछ कहण की आग्या बख्शो। वाहेगुरु जी का खालसा वाहेगुरु जी की फतेह। सब तो पहला मैं नमस्कार करता हाँ तुहाडे चरणा उत्ते। ओ दिन भी तुसा इस अंदोलन विच इन्हां थावां उत्ते बैठ के गुजारे। जदों अत दी सर्दी सी बारिश पै रही सी तुसीं अपने इतिहास नूं दुराया। धन गुरु गोबिंद सिंह महाराज जी ने तुहाडे सिर उत्ते रहमत वाला हथ रखिया। ओह दिन दूर नहीं जिस दिन तुसीं खुशी दे जयकारे ला के इत्थों अपने घरां नूं जाओगे। मैं इस अंदोलन विच शहीद होण वाले 24-24 साल दे जिहड़े साडे नौजवान भारत की माड़ी राजनीति की भेटा हो गए साडे शहीद बन गए जिहड़े बजुर्ग शहीद होए उन्हां नूं भी नमस्कार करदा हाँ। सतगुरु कृपा करन उन्हां दे परिवारां नूं चढ़दी कला बख्शन। आओ साडी पहली कविता है भारत के प्रधानमंत्री ने भारत के लोगों नाल वादे करके वादे खिलाफी किवें कीती। उन्हें एक नारा दिता सी वायो वैनो अब भारत के अच्छे दिन आने वाले हैं। आ अच्छे दिन उन्हें सानू विखाए रोडा उत्ते बिठा दिता। जेड़े हुक्म करके सवेरे बैड उत्ते पानी का गिलास मंगवाउंदे सन खुशहाल जिंदगी जीवन वाले मैं सिर चुकाउना उन्हां नूं। उन्हां ने इत्थे तपड़ा उत्ते बैठ के दो दो महीने तो तप किया। तुसीं दुनिया दे भगत संत
ਤੇ ਤਪੀਸਰ ਬਣ ਕੇ ਦੁਨੀਆ ਨੂੰ ਵਿਖਾਇਆ। ਜੇ ਕੋਈ ਸ਼ਾਂਤਮਈ ਦੀ ਗੱਲ ਚੱਲੇਗੀ ਆਉਣ ਵਾਲੇ ਸਮੇਂ ਵਿੱਚ ਤੇ ਦੁਨੀਆ ਦੇ ਲੋਕ ਇਹ ਕਹਿਣਗੇ ਕਿ ਸੱਚਮੁੱਚ ਜਿਹੜੇ ਦਿੱਲੀ ਦੀ ਧਰਤੀ ਤੇ ਆਪਣੇ ਹੱਕ ਮੰਗਣ ਵਾਸਤੇ ਆਏ ਸਨ, ਰਖਵਾਲੀ ਕਰਨ ਵਾਸਤੇ ਆਏ ਸਨ, ਉਹਨਾਂ ਤੋਂ ਵੱਡਾ ਕੋਈ ਦੁਨੀਆ ਵਿੱਚ ਤਪੀਆ ਨਹੀਂ, ਕੋਈ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਆਪਣੇ ਹੱਕ ਨਹੀਂ ਮੰਗ ਸਕਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਾਦਸ਼ਾਹ ਕਿਸੇ ਵੀ ਦੇਸ਼ ਦਾ ਜਿਹੜਾ ਹੁੰਦਾ ਨਾ, ਪ੍ਰਜਾ ਉਹਨੂੰ ਮਾਪਿਆਂ ਵਰਗਾ ਸਤਿਕਾਰ ਦੇਵੇ ਤਾਂ ਉਹ ਸਫਲ ਬਾਦਸ਼ਾਹ ਹੁੰਦਾ, ਤੇ ਬਾਦਸ਼ਾਹ ਆਪਣੀ ਪ੍ਰਜਾ ਨੂੰ ਪੁੱਤਰਾਂ ਵਰਗਾ ਪਿਆਰ ਦੇਵੇ ਤਾਂ ਉਹਨੂੰ ਬਾਦਸ਼ਾਹ ਕਿਹਾ ਜਾਂਦਾ ਹੈ। ਇੱਥੋਂ ਸਾਡੀ ਕਵਿਤਾ ਸ਼ੁਰੂ ਹੋਏਗੀ। ਬਾਦਸ਼ਾਹ ਦਾ ਪ੍ਰਜਾ ਦੇ ਸਿਰ ਸਾਇਆ ਹੁੰਦਾ ਰੱਬ ਵਰਗਾ, ਓਏ ਮੋਦੀਆ ਪਰ ਤੂੰ ਕੈਸਾ ਬਾਦਸ਼ਾਹ ਹੈ, ਲੱਗਦਾ ਸਭ ਨੂੰ ਯੱਬ ਵਰਗਾ, ਬਣ ਕੇ ਤੂੰ ਪ੍ਰਧਾਨ ਮੰਤਰੀ ਨਵੇਂ ਪਵਾੜੇ ਪਾ ਦਿੱਤੇ, ਜਾ ਓਏ ਮੋਦੀ ਧੋਖੇ ਵਾਜਾ ਅੱਛੇ ਦਿਨ ਵਿਖਾ ਦਿੱਤੇ। ਇਹਨੇ ਕਿਵੇਂ ਕਿਵੇਂ ਜਾਤ ਪਾਤ ਦੇ ਨਾਂ ਉੱਤੇ ਲੋਕਾਂ ਨੂੰ ਵੰਡਿਆ, ਧਰਮ ਦੇ ਨਾਂ ਉੱਤੇ ਵੰਡ ਕੇ ਵੇਖ ਲਿਆ, ਪਰ ਜਿਹੜਾ ਇਹਨੇ ਕਿਸਾਨ ਲੋਕਾਂ ਮਜ਼ਦੂਰ ਲੋਕਾਂ ਉੱਤੇ ਹਮਲਾ ਕੀਤਾ ਇਹ ਇਹਨੂੰ ਲੈ ਕੇ ਬੈਠ ਜਾਏਗਾ। ਇੱਕ ਇਹ ਕਵਿਤਾ ਤੇ ਇੱਕ ਜਿਹੜੀ ਰੋਜ਼ ਆਵਾਜ਼ ਇੱਥੋਂ ਆਉਂਦੀ ਹੈ ਕਿ ਸਾਨੂੰ ਤੇਰੇ ਕਾਨੂੰਨ ਮੁਆਫ ਨਹੀਂ, ਇਹਨਾਂ ਨੂੰ ਰੱਦ ਕਰ ਰੱਦ ਕਰ, ਬਸ ਦੋ ਕਵਿਤਾ ਕਹਿ ਕੇ ਅਸੀਂ ਆਪ ਜੀ ਤੋਂ ਵਿਦਾਇਗੀ ਲੈ ਲੈਣੀ ਹੈ। ਪਿਆਰ ਨਾਲ ਸਰਵਣ ਕਰੋ ਸੰਸਾਰ ਪ੍ਰਸਿੱਧ ਕਵੀਸ਼ਰ ਸਵਰਗੀ ਗਿਆਨੀ ਜਰਨੈਲ ਸਿੰਘ ਸਭਰਾਵਾਂ ਵਾਲੇ, ਉਹਨਾਂ ਦੇ ਨਾਲ ਲਗਭਗ 27 ਸਾਲ ਸੇਵਾ ਕਰਨ ਵਾਲੇ ਭਾਈ ਭਗਵੰਤ ਸਿੰਘ ਤੇ ਭਾਈ ਮੇਜਰ ਸਿੰਘ ਜੀ ਗਿੱਲ ਸਭਰਾਵਾਂ ਵਾਲੇ, ਜਿਹਨਾਂ ਨੂੰ 150 ਤੋਂ ਵੱਧ ਕੈਸਟਾਂ ਵਿੱਚ ਤੁਸੀਂ ਸਰਵਣ ਕੀਤਾ ਹੈ, ਉਹੀ ਆਵਾਜ਼ਾਂ ਕਵੀਸ਼ਰ ਦਲਬੀਰ ਸਿੰਘ ਗਿੱਲ ਜੌੜ ਸਿੰਘ ਵਾਲੇ ਦਾ ਜਥਾ ਇਉਂ ਬਿਆਨ ਕਰ ਰਿਹਾ। ਬਾਦਸ਼ਾਹ ਦਾ ਪ੍ਰਜਾ ਦੇ ਸਿਰ ਸਾਇਆ ਹੁੰਦਾ ਏ ਰੱਬ ਵਰਗਾ, ਪਰ ਤੂੰ ਕੈਸਾ ਬਾਦਸ਼ਾਹ ਏ, ਲਗਦਾ ਸਭ ਨੂੰ ਜੱਬ ਵਰਗਾ, ਬਣ ਕੇ ਤੂੰ ਪ੍ਰਧਾਨ ਮੰਤਰੀ ਨਵੇਂ ਪਵਾੜੇ ਪਾ ਦਿੱਤੇ, ਜਾ ਓਏ ਮੋਦੀ ਧੋਖੇ ਬਾਜਾ ਅੱਛੇ ਦਿਨ ਵਿਖਾ ਦਿੱਤੇ। ਉਹ ਪਹਿਲਾਂ ਬਦਲ ਕਰਾਂਸੀ ਦਿੱਤੀ, ਤੂੰ ਲੁੱਟਿਆ ਬਹੁਤ ਗਰੀਬਾਂ ਨੂੰ, 15 ਲੱਖ ਦਾ ਲਾਰਾ ਲਾ ਕੇ ਰੋਲਿਆ ਤੂੰ ਬਾਦ ਨਸੀਬਾਂ ਨੂੰ, ਕਾਲੇ ਧੰਦੇ ਚਿੱਟੇ ਕਰਕੇ ਕਾਲੇ ਧੰਦੇ ਚਿੱਟੇ ਕਰਕੇ ਰਾਤੋ ਰਾਤਾਂ ਵਿਖਾ ਦਿੱਤੇ, ਜਾ ਓਏ ਮੋਦੀ ਧੋਖੇ ਬਾਜਾ ਅੱਛੇ ਦਿਨ ਵਿਖਾ ਦਿੱਤੇ। ਯਾਰੀ ਤੇਰੀ ਅਬਾਨੀ ਦੇ ਨਾਲੇ ਦੂਜਾ ਨਾਲੇ ਅਡਾਨੀ ਐ, ਨਾ ਕੋਈ ਤੇਰਾ ਧੀ ਨਾ ਪੁੱਤਰ ਨਾ ਕੋਈ ਤੇਰੀ ਜਨਾਨੀ ਐ, ਕੀਤਾ ਉਹਦੇ ਨਾਲ ਵੀ ਇਹਨੇ ਧੋਖਾ, ਨਾ ਕੋਈ ਤੇਰਾ ਧੀ ਨਾ ਪੁੱਤਰ ਨਾ ਕੋਈ ਤੇਰੀ ਜਨਾਨੀ ਐ, ਫਿਰ ਤੂੰ ਕੀ ਜਾਣੇ ਜ਼ਿੰਮੇਵਾਰੀਆਂ, ਤੂੰ ਕੀ ਜਾਣੇ ਜ਼ਿੰਮੇਵਾਰੀਆਂ, ਹੱਸਦੇ ਰੋਵਣ ਲਾ ਦਿੱਤੇ, ਜਾ ਓਏ ਮੋਦੀ ਧੋਖੇ ਬਾਜਾ ਅੱਛੇ ਦਿਨ ਵਿਖਾ ਦਿੱਤੇ। ਉਹ ਨਵੇਂ ਨਵੇਂ ਫਰਮਾਨ ਯਾਰੀ ਕਰ, ਪਾਉਣਾ ਨਿੱਤ ਪਸਾਦ ਨਵੇਂ, ਖੋ ਕੇ ਹੱਕ ਗਰੀਬਾਂ ਦੇ ਤੂੰ ਪੂਰੇ ਕਰੇ ਵਫਾਦ ਨਵੇਂ, ਵੰਡੀਆਂ ਪਾ ਕੇ ਧਰਮ ਦਿਨਾਂ ਤੇ ਭੋਲੇ ਲੋਕ ਲੜਾ ਦਿੱਤੇ, ਜਾ ਓਏ ਮੋਦੀ ਧੋਖੇ ਬਾਜਾ ਅੱਛੇ ਦਿਨ ਵਿਖਾ ਦਿੱਤੇ। ਆਰਡੀਨੈਂਸ ਪਾਸ ਕਰ ਦਿੱਤੇ, ਆਰਡੀਨੈਂਸ ਪਾਸ ਕਰ ਦਿੱਤੇ, ਖੋਣੇ ਹੱਕ
किसाना दे हाकम बन इंसाफ ना करना ए हुंदे कम शताना दे क्या वेचनिया धोखे बाजा क्या वेचनिया धोखे बाजा एक ही चंद चढ़ा दते जा ओए मोदी धोखे बाजा अच्छे दिन विखा दते फिर जे कर रिया किसान ना हसदा जे कर रिया किसान ना हसदा आ रहने महल मनारे नहीं साइकल तो ले रेल गड्डियां बिजनेसमैन भी सारे नहीं ओ कृति बंदे कृत करन जो कृति बंदे कृत करन जो धरने उपर बठा दते जा ओ मोदी धोखे बाजा अच्छे दिन विखा दते हक्का खातर जूझ मरांगे मोदी तैनू दस दे अणखी योधे वीर बहादुर असी विच भारत दे वसदे हां अबदाली वर्गे आकड़ खोर नवा दते नादरती अब दाली वर्गे आकड़ खोरा नवा दते जा ओ मोदी धोखे बाजा अच्छे दिन विखा दते लोक राज विच करदा गल्ला लोक राज विच करदा गल्ला तू अरंगे भेस दिया आ प्रजा जदों इकट्ठी हो जाए पुट दिए जड़ा मलेश दिया जलधीर सिंह कहे वापस न ले जो ऐलान करा दते जा ओ मोदी धोखे बाजा अच्छे दिन विखा दते तुसा सरवण कीता लोक राज विच गल्लां करदा तू अरंगे भेस दिया जिथे संसार विच जदों जदों जुल्म होया धर्मी रूहां जुल्म नू नाश करन वास्ते अपना योगदान पाउंदियां ते अज वी पा रहियां उत्थे जालम रूहां वी शरीर बदलदियां उही औरंगजेब वाली रूह इहदे विच आ गई ਉਹ ਕਹਿੰਦਾ ਸੀ ਇੱਕ ਇਸਲਾਮ ਕਰਨਾ ਤੇ ਇਹ ਕਹਿੰਦਾ ਇੱਕ ਹਿੰਦੂਤਵ ਕਰਨਾ ਫਰਕ ਕੀ ਹੋਇਆ ਪਰ ਸਾਡੇ ਗੁਰੂ ਸਾਹਿਬਾਨਾਂ ਦਾ ਤੇ ਨਾਰਾ ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਬਹੁ ਜਾਤ ਪਾਤ ਮਜ਼ਬਾਂ ਦੇ ਝੇੜੇ ਛੋਟੀ ਮਤ ਵਾਲੇ ਲੋਕ ਪਾਉਂਦੇ ਨੇ ਅਕਾਲ ਪੁਰਖ ਪਰਮਾਤਮਾ ਦਾ ਧਰਮ ਕੇਵਲ ਮਨੁੱਖਤਾ ਦਾ ਧਰਮ ਹੈ ਜੋ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਹੈ ਆਓ ਦੂਜੀ ਸਾਡੀ ਕਵਿਤਾ ਹੈ ਲਾਲਾ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨਹੀਂ ਤੇਰੇ ਬਿੱਲ ਚਾਹੀਦੇ ਉਹ ਕਹਿੰਦੇ ਅਸੀਂ ਤੁਹਾਨੂੰ ਦੱਸਦੇ ਇਹਨਾਂ ਵਿੱਚ ਕੀ ਆ ਤੇ ਸਾਡੇ ਜਿਹੜੇ ਜ਼ਿੰਮੇਵਾਰ ਆ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਜਿਹੜੇ ਉਹ ਕਹਿੰਦੇ ਤੁਸੀਂ ਸਾਨੂੰ ਕੀ ਦੱਸਣਾ ਅਸੀਂ ਤੇ ਇਹ ਯਾਦ ਕੀਤੇ ਹੋਏ ਆ ਉਹ ਸਮਝਦੇ ਸੀ ਕਿ ਕਿਸਾਨ ਲੋਕ ਅਨਪੜ੍ਹ ਨੇ ਪਰ ਉਹਨਾਂ ਦੇ ਮੂੰਹ ਵਿੱਚ ਕਲਮਾਂ ਉਂਗਲਾਂ ਪਵਾ ਦਿੱਤੀਆਂ ਤੁਹਾਡੇ ਆਗੂਆਂ ਨੇ ਅਸੀਂ ਅਨਪੜ੍ਹ ਨਹੀਂ ਉਹ ਸਮਾਂ ਚਲੇ ਗਿਆ ਜਦੋਂ ਕਿਸਾਨੀ ਅਨਪੜ੍ਹ ਕਰਦਾ ਸੀ ਅੱਜ ਦਾ ਕਿਸਾਨ ਵੈਲ ਐਜੂਕੇਟਡ ਹੈ ਆਓ ਬਸ ਆਹੀ ਕਵਿਤਾ ਦੋ ਚਾਰ ਮਿੰਟ ਵਿੱਚ ਕਹਿ ਕੇ ਸਾਰੇ ਜ਼ਿੰਮੇਵਾਰਾਂ ਦਾ ਧੰਨਵਾਦ ਕਰਕੇ ਅਸੀਂ ਖਿਮਾ ਦੇ ਜਾਚਕ ਹੋਵਾਂਗੇ।
ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਇਹ ਸਾਨੂੰ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਇਹ ਸਾਨੂੰ ਤੇਰੇ ਬਿੱਲ ਚਾਹੀਦੇ ਇਕੱਠਾ ਹੋ ਕੇ ਕਰ ਸਾਨ ਸਾਰੇ ਦੇਸ਼ ਦਾ ਇਕੱਠਾ ਹੋ ਕੇ ਕਰ ਸਾਨ ਸਾਰੇ ਦੇਸ਼ ਦਾ ਵੇਖ ਕਰ ਦਾ ਵਿਰੋਧ ਕਿਵੇਂ ਇਸ ਦਾ ਵੇਖ ਕਰ ਦਾ ਵਿਰੋਧ ਕਿਵੇਂ ਇਸ ਦਾ ਅਸੀਂ ਪਾੜ ਲਿਆ ਸਾਰੇ ਮਜ਼ਬੂਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਓਏ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਇਹ ਜੋ ਕਾਲੇ ਤੂੰ ਕਾਨੂੰਨ ਨਵੇਂ ਘੜੇ ਆ ਇਹ ਜੋ ਕਾਲੇ ਤੂੰ ਕਾਨੂੰਨ ਨਵੇਂ ਘੜੇ ਅਸੀਂ ਸਭ ਇਹ ਬਾਰ ਬਾਰ ਪੜੇ ਆ ਅਸੀਂ ਸਭ ਇਹ ਬਾਰ ਬਾਰ ਪੜੇ ਸਾਡੇ ਦਿਲ ਤਾਈ ਸੁੱਟਦੇ ਹਨੂਣ ਸਾਨੂੰ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਲੈ ਲੈ ਵਾਪਸ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਹੋ ਕੇ ਹੱਕ ਸਾਡੇ ਗੈਰਾਂ ਹੱਥ ਦੇਵੇਂ ਤੂੰ ਹੋ ਕੇ ਹੱਕ ਸਾਡੇ ਗੈਰਾਂ ਹੱਕ ਦੇਵੇਂ ਤੂੰ ਅਸੀਂ ਮੰਨ ਲਾਂਗੇ ਸੋਚ ਲਿਆ ਕਿਵੇਂ ਤੂੰ ਅਸੀਂ ਮੰਨ ਲਾਂਗੇ ਸੋਚ ਲਿਆ ਕਿਵੇਂ ਤੂੰ ਯਾਰ ਸਕੇ ਨਾ ਗੁਲਾਮੀ ਸਾਡਾ ਖੂਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਵਾਗ ਪੁੱਤਾਂ ਦੇ ਪਿਆਰ ਹੈ ਜ਼ਮੀਨਾਂ ਨਾਲ ਵਾਗ ਪੁੱਤਾਂ ਦੇ ਪਿਆਰ ਹੈ ਜ਼ਮੀਨਾਂ ਨਾਲ ਵਾਗ ਪੁੱਤਾਂ ਦੇ ਪਿਆਰ ਹੈ ਜ਼ਮੀਨਾਂ ਨਾਲ ਰਾਤ ਦਿਨੇ ਸਾਡੀ ਸਾਂਝ ਹੈ ਜ਼ਮੀਨਾਂ ਨਾਲ ਰਾਤ ਦਿਨੇ ਸਾਡੀ ਸਾਂਝ ਹੈ ਜ਼ਮੀਨਾਂ ਨਾਲ ਰਹੀਏ ਲੰਡਨ ਅਮਰੀਕਾ ਜਾਂ ਰੰਗੂਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਪੂਰੀ ਦੁਨੀਆ ਦਾ ਪੇਟ ਜੱਟ ਭਰਦਾ ਪੂਰੀ ਦੁਨੀਆ ਦਾ ਢਿੱਡ ਜੱਟ ਭਰਦਾ ਭੁੱਖੇ ਰਹਿ ਕੇ ਮਸ਼ਕਤਾਂ ਕਰਦਾ ਭੁੱਖੇ ਰਹਿ ਕੇ ਮਸ਼ਕਤਾਂ ਹੈ ਕਰਦਾ ਤੁਹਾਨੂੰ ਬਰਗਰ ਪੀਜ਼ੇ ਤੇ ਸਕੂਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਤੁਹਾਨੂੰ ਟਿੱਕਾ ਬਦਨਾਮੀਆਂ ਦਾ ਖੱਟੇ ਪਿਆ ਟਿੱਕਾ ਬਦਨਾਮੀਆਂ ਦਾ ਖੱਟੇ ਪਿਆ ਯਾਰ ਆਪਣੇ ਤੂੰ ਆਪ ਹੱਥੀ ਪੱਟੇ ਪਿਆ ਯਾਰ ਆਪਣੇ ਤੂੰ ਹੱਥੀ ਆਪ ਚੱਟੇ ਪਿਆ ਵਿੱਚ ਫਸ ਕੇ ਤੂੰ ਮਜ਼ਬੀ ਜਨੂਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਲੈ ਲੈ ਵਾਪਸ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਗੱਲ ਮੋਦੀਆ ਤੂੰ ਕਰ ਇਨਸਾਫ ਦੀ ਗੱਲ ਮੋਦੀਆ ਤੂੰ ਕਰ ਇਨਸਾਫ ਦੀ ਗੱਲ ਮੋਦੀਆ ਤੂੰ ਕਰ ਇਨਸਾਫ ਦੀ ਤੈਨੂੰ ਆਖਦੀ ਪੈ ਗਈ ਤੇਰੇ ਕੋ ਦਿਮਾਗ ਤੇ ਭਰੂਣ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਅੱਖ ਜਾਗ ਪੈਣੇ ਤੂੰ ਪਿਆ ਸੁਪਾਏ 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 ਰੱਖ ਜਾਗ ਪੈਣੇ ਤੂੰ ਪਿਆ ਸੁਪਾਏ ਰੱਖ ਜਾਗ ਪੈਣੇ ਤੂੰ ਕਾਤੋਂ ਸੁਪਾ ਓਏ ਕਾਂਧੀ ਉੱਤੇ ਭੌਂਕਣ ਨਾ ਕੁੱਤਾ ਓਏ ਕਾਂਧੀ ਉੱਤੇ ਭੌਂਕਣ ਨਾ ਕੁੱਤਾ ਓਏ ਸਾਤ ਮਹੀ ਰਹਿ ਕੇ ਕਰਤੀ ਹਰੂਣ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਓਏ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਚੱਲਿਆ ਤੇ ਇੱਕੀ ਆਉਣ ਵਾਲਾ ਏ ਚੱਲ ਗਿਆ ਤੇ ਇੱਕੀ ਆਉਣ ਵਾਲਾ ਹੈ ਹੁਣ ਚੱਲਣਾ ਨਾ ਇੱਥੇ ਕਾਲਾ ਮਾਲਾ ਏ ਤੇਰਾ ਚੱਲਣਾ ਤੇਰਾ ਚੱਲਣਾ ਤੇਰਾ ਚੱਲਣਾ ਨਾ ਇੱਥੇ ਕਾਲਾ ਮਾਲਾ ਹੈ ਚੱਲ
ਸਾਨੂੰ ਇੱਕ ਇਨਸਾਫ ਦੀ ਬਰੂਨੀ ਤੇਰੇ ਨੀ ਸਾਨੂੰ ਬਿੱਲ ਚਾਹੀਦੇ ਲੈ ਲੈ ਵਾਪਸ ਲੈ ਲੈ ਵਾਪਸ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਕੱਲਾ ਕਵੀ ਦਿਲ ਪੀਰ ਲਿਖੇ ਸੱਚੀਆਂ ਗੱਲਾਂ ਕਵੀ ਦੁਲਬੀਰ ਲਿਖੇ ਸੱਚੀਆਂ ਗੱਲਾਂ ਕਵੀ ਦੁਲਬੀਰ ਲਿਖੇ ਸੱਚੀਆਂ ਮੁੱਖੋ ਭਗਵਾਨ ਮੇਜਰੇ ਤੇ ਜੱਚੀਆਂ ਮੁੱਖੋ ਭਗਵਾਨ ਮੇਜਰੇ ਤੇ ਜੱਚੀਆਂ ਭੈੜੀ ਮਰੇ ਤੈਨੂੰ ਨਰਕਾਂ ਦੀ ਜੂਣ ਓਏ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਲੈ ਲੈ ਵਾਪਸ ਲੈ ਲੈ ਵਾਪਸ ਲੈ ਲੈ ਵਾਪਸ ਤੂੰ ਆਪਣੇ ਕਾਨੂੰਨ ਸਾਨੂੰ ਨੀ ਤੇਰੇ ਬਿੱਲ ਚਾਹੀਦੇ ਸਤਿ ਸ੍ਰੀ ਅਕਾਲ ਵੱਲੇ ਪਿੰਡ ਤੋਂ ਮਤਾਵਾਂ ਵੱਲੋਂ ਅਸੀਸਾਂ ਪਹੁੰਚੀਆਂ ਜਿਨ੍ਹਾਂ ਨੂੰ ਨੌਵੇਂ ਪਾਤਸ਼ਾਹ ਨੇ ਕਿਹਾ ਸੀ ਵੱਲਾ ਗੁਰੂ ਕਾ ਗੱਲਾ ਮੈਂ ਸਾਰੀਆਂ ਮਤਾਵਾਂ ਦੇ ਚਰਨਾਂ ਉੱਤੇ ਮੱਥਾ ਟੇਕਦਾ ਹਾਂ ਜਿਹੜੀਆਂ ਇੰਨੀ ਠੰਡ ਵਿੱਚ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀਆਂ ਪੈਰੋਕਾਰ ਬਣ ਕੇ ਆਪਣੇ ਪੁੱਤਰਾਂ ਪੋਤਰਿਆਂ ਦੇ ਹੱਕਾਂ ਦੀ ਰਖਵਾਲੀ ਵਾਸਤੇ ਬੈਠੀਆਂ ਹੈ। ਬਹੁਤ ਸਾਰੀ ਮਾਇਆ ਤੁਸੀਂ ਭੇਜੀ ਹੈ, ਅਸੀਂ ਮਾਇਆ ਲੈਣ ਵਾਸਤੇ ਇੱਥੇ ਨਹੀਂ ਆਏ, ਅਸੀਂ ਵੀ ਤੁਹਾਡੇ ਭਰਾ ਹਾਂ, ਅਸੀਂ ਵੀ ਕਿਸਾਨ ਹਾਂ। ਪਹਿਲਾਂ ਅਸੀਂ ਅੰਤਰਰਾਸ਼ਟਰੀ ਸ਼੍ਰੀ ਗੁਰੂ ਗੋਬਿੰਦ ਸਿੰਘ ਕਵੀਸ਼ਰ ਸਭਾ ਵੱਲੋਂ ਹਾਜ਼ਰੀ ਭਰ ਕੇ ਗਏ ਸਾਂ, ਪਰਸੋਂ ਅਸੀਂ ਦੀਵਾਨ ਕਰਕੇ ਆਏ ਹਾਂ ਛੱਤੀਸਗੜ੍ਹ ਰਾਏਪੁਰ, ਕੱਲ ਇੱਥੇ ਆਏ ਸਾਂ, ਅੱਜ ਇੱਥੇ ਹਾਜ਼ਰੀ ਲਵਾ ਕੇ ਅਸੀਂ ਕਿਸਾਨ ਹੋਣ ਦੇ ਨਾਤੇ ਆਓ ਇੱਕ ਜੈਕਾਰਾ ਲਾ ਕੇ ਅਰਦਾਸ ਕਰੀਏ। ਬਸ ਹੁਣ ਮੋਰਚਾ ਜਿੱਤਿਆ ਹੀ ਹੈ, ਬਸ ਖਬਰ ਹੀ ਆਉਣ ਵਾਲੀ ਹੈ, ਗੁਰੂ ਦੀ ਕਿਰਪਾ ਹੋਣ ਵਾਲੀ ਹੈ। ਜਿੱਥੇ ਅਸੀਂ ਜਾਂਦੇ ਹਾਂ, ਚਾਹੇ ਉਹ ਖੇਤੀ ਨਾਲ ਜੁੜਿਆ ਚਾਹੇ ਨਹੀਂ ਜੁੜਿਆ, ਗੱਲ ਉਹ ਤੁਹਾਡੀ ਕਰਦਾ ਹੈ ਅਤੇ ਅਰਦਾਸ ਤੁਹਾਡੇ ਹੱਕ ਵਿੱਚ ਹੀ ਕਰਦਾ। ਜਦੋਂ ਹਰ ਜੀਭਾ ਦੀ ਅਰਦਾਸ ਬਣ ਜਾਏ ਉਹ ਦਿਨ ਦੂਰ ਨਹੀਂ ਹੁੰਦੇ। ਜਿੱਡਾ ਵੱਡਾ ਇਹ ਕਾਰਜ ਸੀ, ਸਮਾਂ ਇਹਨੂੰ ਲੱਗਣਾ ਸੀ। ਨਮਨ ਕਰਦੇ ਨਮਸਕਾਰ ਕਰਦੇ ਹਾਂ ਸਾਰੇ ਜ਼ਿੰਮੇਵਾਰਾਂ ਨੂੰ ਜਿਹੜੇ ਲੰਮੇ ਸਮੇਂ ਤੋਂ ਜ਼ਿੰਮੇਵਾਰੀਆਂ ਨਿਭਾ ਰਹੇ, ਸਤਿਗੁਰੂ ਹੋਰ ਸਮਰੱਥਾ ਬਖਸ਼ਣ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।